जैन जी, अज साडे एक्साइज कमिश्नर, असिस्टेंट एक्साइज कमिश्नर श्री राहुल भाटिया जी गुरदासपुर रेंज, साडे एक्साइज ऑफिसर गुरदासपुर टू श्री गौतम गोविंद जी, इन्हां वल्लों सख्त निर्देश प्राप्त होए सी। और आपां एक डिस्ट्रिक्ट पुलिस दे नाल मुहिम चला रहे हाँ इहनूं रोकण वास्ते। उहदे विच SSP मैम साडे मिस अश्वनी गुटियाल जी, साडे DSP सिटी ललित कुमार जी, SHO सिटी मनवीर जी, इन्हां वालों ऑफिसर, सारे ऑफिसर वालों एक सानूं निर्देश प्राप्त होए सी जिहदे रिगार्डिंग एक टीम बनी सी पुलिस चौंकी बस स्टैंड। और मेरी टीम दे विच मैं, मेरे नाल ASI खुशवंत सिंह जी, HC नरेंद्र कुमार जी, असीं एक टीम बना के, साडी कोई इनफॉर्मेशन सी, आपां इकट्ठे हो के एक जगह खैरा मैडिकल स्टोर 'च रेड करनगे, सर्च कीती साडे वालों। सर्च दौरान सानू उत्थे कोई तकरीबन 8 बोतलां इलिसिट लीकर दी प्राप्त हुई है जी, लभी आ, ते उहदे नाल 10 बोतलां, कोई 7 बोतलां पूरियां और 3 कुछ अद्धियां बोतलां सानू रिकवर हुईआं वा, वक्खरे वक्खरे ब्रांड्स दियां, IMFL दियां। ते इस संबंधी जद उहनां नू पुछिआ गया ते उहनां ने अपना L50 लाइसेंस सानू हैंडओवर कीता है, और उस L50 नू गां वेरीफिकेशन वास्ते आपां हैड ऑफिस भेज चुके हाँ। ਅਤੇ ਉਹਦੀ ਜਿਹੜੀ ਰਿਪੋਰਟਸ ਆਏਗੀ ਉਸ ਤੋਂ ਬਾਅਦ ਅੰਗਰੇਜ਼ੀ ਜਿਹੜਾ IMFL ਹੈ ਉਸ ਤੋਂ ਜਿਹੜੀ ਬਣਦੀ ਕਾਰਵਾਈ ਅਮਲ 'ਚ ਲਿਆਈ ਜਾਏਗੀ। ਬਾਕੀ ਜਿਹੜੀ ਇਲੀਸਿਟ ਆ ਉਹਨੂੰ ਲੈ ਕੇ ਅਸੀਂ ਪਰਚਾ ਦਰਜ ਕਰ ਚੁੱਕੇ ਹਾਂ, ਜਿਹਦੇ ਵਿੱਚ ਜਿਹੜੀ ਸਾਡੇ ਕੋਲ ਚੌਂਕੀ ਦੀ ਟੀਮ ਸੀ, ਸਬ ਇੰਸਪੈਕਟਰ ਬਲਜੀਤ ਸਿੰਘ ਜੀ ਸੀ, ASI ਸਤਨਾਮ ਸਿੰਘ, SC ਮਨਪ੍ਰੀਤ ਜੀ ਅਤੇ SC ਨਰਿੰਦਰ ਲਾਲ ਸਿੰਘ ਸੀ। ਇਹ ਸੁਪਰਵਾਈਜ਼ ਇਹਨਾਂ ਨੂੰ SHO ਸਿਟੀ ਮਨਵੀਰ ਸਿੰਘ ਜੀ ਕਰ ਰਹੇ ਸੀ, ਅਤੇ ਹੁਣ ਇਹ ਸਾਰੀ ਟੀਮ ਨੇ ਆਹ ਕਾਰਵਾਈ ਕੀਤੀ ਹੈ। ਹੁਣ ਇਸ ਤੋਂ ਬਾਅਦ ਫਰਦਰ ਇਨਵੈਸਟੀਗੇਸ਼ਨ ਆਪਾਂ ਕਰ ਰਹੇ ਹਾਂ, ਅਤੇ ਜੋ ਵੀ ਤੱਥ ਸਾਹਮਣੇ ਆਉਣਗੇ ਤੁਹਾਨੂੰ ਆਪਾਂ ਸ਼ੇਅਰ ਕਰਾਂਗੇ ਉਸ ਤੋਂ ਬਾਅਦ। ਨਹੀਂ, ਉਹ ਲਾਈਸੈਂਸ ਐਕਚੁਅਲੀ ਹੁੰਦਾ ਹੈ ਘਰ ਵਾਸਤੇ, ਉਹ ਲਾਈਸੈਂਸ 'ਤੇ ਪ੍ਰੋਪਰ ਐਡਰੈਸ ਲਿਖਿਆ ਹੁੰਦਾ ਹੈ ਇੱਕ, ਕਿ ਇਸ ਐਡਰੈਸ 'ਚ ਆਪਾਂ ਲਿਕਰ ਨੂੰ ਰੱਖ ਸਕਦੇ ਹਾਂ ਘਰ ਦੇ ਯੂਜ਼ ਵਾਸਤੇ, ਉਹਨੂੰ ਈਵਨ ਹੋਰ ਕੋਈ ਯੂਜ਼ ਵੀ ਨਹੀਂ ਕਰ ਸਕਦੇ, ਕਿਸੇ ਨੂੰ ਦੇ ਵੀ ਨਹੀਂ ਸਕਦੇ ਹਾਂ। ਇਹ ਹੁਣ ਜਾਂਚ ਦਾ ਵਿਸ਼ਾ ਆਪਾਂ ਕਰ ਰਹੇ ਹਾਂ ਕਿ ਉਹ ਕਿੱਦਾਂ ਇੱਥੇ ਪਹੁੰਚੀ ਜਾਂ ਕਿੱਦਾਂ ਪਹੁੰਚੀ, ਜੇ ਉਹਦੇ 'ਚ ਕੁਛ ਨਿਕਲਦਾ ਫਿਰ ਆਪਾਂ ਲਾਈਸੈਂਸ ਕੈਂਸਲੇਸ਼ਨ ਵਾਸਤੇ ਵੀ ਇਹਨੂੰ ਪ੍ਰੋਸੀਡ ਕਰਾਂਗੇ, ਜੇ ਉਹ ਤੋਂ ਕੋਈ ਐਂਡ 'ਤੇ ਕੋਈ ਗਲਤੀ ਸਾਨੂੰ ਲੱਭਦੀ ਹੈ ਉਹ ਆਪਾਂ ਵੈਰੀਫਿਕੇਸ਼ਨ ਕਰ ਰਹੇ ਹਾਂ, ਔਰ ਤੁਹਾਨੂੰ ਸਭ ਕੁਛ ਉਹ ਆਪਾਂ ਦੱਸ ਦਾਂਗੇ ਵੈਰੀਫਿਕੇਸ਼ਨ ਤੋਂ ਬਾਅਦ। ਇੱਥੇ ਸ਼ਿਕਾਇਤ ਆਈ ਸੀ ਮੈਨੂੰ ਅਤੇ ਨਾਲ ਆਪਣੇ SHO ਐਕਟਿੰਗ ਨਾਲ ਕੋਟੀ ਜਿਹੜੇ ਆਪਣੇ ਰਵੀਰ ਸਿੰਘ ਜੀ ਦੇ ਨਾਲ ਨਿਕਲੇ, ਬਸ ਇਹਨਾਂ ਦੀ ਚੈੱਕ ਕਰਦਾ ਆਪਾਂ, ਮਤਲਬ ਜ਼ਿਆਦਾ ਵਾਇਲੈਂਸ ਨਹੀਂ ਹੁੰਦੀ ਸਾਨੂੰ, ਐਕਚੁਲੀ ਇਹਨਾਂ ਕੋਲ ਫ੍ਰੀ ਗਾਬਲਿੰਗ ਕਾਫੀ ਪਈ ਹੋਈ, ਉਹ ਜਿਹੜੀ ਕਿ ਨੋ ਪ੍ਰੋਡਕਸ਼ਨ ਆਫ ਸੇਲ ਐਂਡ ਪਰਚੇਸ, ਉਹਦੇ ਅਕੋਰਡਿੰਗ ਮੈਨੂੰ ਸੀਜ਼ ਕਰ ਲਿਆ ਵਾ, ਅਤੇ ਨਾਲ ਮੈਂ ਸੈਂਪਲਿੰਗ ਕਰ ਲਈ ਇਹਦੀ, ਅਤੇ ਬਾਕੀ ਬੰਦ ਦੀ ਕਾਰਵਾਈ ਕੋਰਟ ਦੇ ਵਿੱਚ ਬੰਦ ਤੋਂ ਕੋਈ ਰਿਪੋਰਟ ਹੈ ਉਹਦੇ 'ਚ ਆਪਣਾ ਲਿਆ ਜਾਊਗਾ, ਆਪਣਾ ਕਸਟਡੀ ਔਰਡਰ ਲੈ ਜਾਣਗੇ, ਅਤੇ ਬਾਕੀ ਜਿਹੜੀ ਬੰਦ ਦੀ ਕਾਰਵਾਈ 400 ਵੀਹ ਇਸ ਤੋਂ ਚੈਕਿੰਗ ਤੁਹਾਡੀ ਜਲਦੀ ਰਹਿੰਦੀ ਜੀ, ਅਤੇ ਉਹ ਤਾਂ ਵੇਖੋ ਜੀ ਸੈਂਪਲ ਪਾਸ ਆ ਗਏ ਸੀ ਤਾਂ ਉਹਦੀ ਆਪਾਂ ਅਗਲੀ ਕਾਰਵਾਈ ਆਪਾਂ ਉਹ ਭੇਜ, ਜਿਹੜੇ ਸੈਂਪਲ ਪਾਸ ਆ ਗਏ ਉਹਦੇ ਕਾਰਵਾਈ ਹੁੰਦੀ ਜੀ, ਅਤੇ ਸੈਂਪਲ ਫੇਲ ਆਉਂਦਾ ਉੱਥੇ ਕਾਰਵਾਈ ਹੁੰਦੀ, ਉੱਥੇ ਆਪਾਂ ਕੇਸ ਲਗਾਏ ਜਾਂਦੇ ਆ, ਜਦੋਂ ਸੈਂਪਲ ਫੇਲ ਆ ਜਾਂਦਾ ਫਿਰ ਉੱਥੇ ਜਿਹੜੀ ਅਗਲੀ ਕਾਰਵਾਈ ਆਪਾਂ ਕੋਰਟ ਦੇ ਵਿੱਚ ਦਰਜ ਕਰਦੇ ਹਾਂ। ਬਿਲਕੁਲ, ਦੇਖੋ ਜ਼ਿਆਦਾਤਰ ਤੁਹਾਡੇ ਕੋਲ ਬੈਂਡ ਰਹੀਆਂ, ਅਤੇ ਵੈਸੇ ਅਸੀਂ ਵੈਸੇ ਕੰਟਰੋਲ ਕੀਤੀਆਂ ਹੋਈਆਂ, ਜਿੰਨੀਆਂ ਬੈਂਡ ਸਾਰੀਆਂ ਕੰਟਰੋਲ ਕੀਤੀਆਂ ਹੋਈਆਂ। ਦੇਖੋ ਜੀ, ਲੋਕਾਂ ਪੈਸਟਾਂ ਕੋਲ ਜ਼ਿਆਦਾ ਲੈ ਲੈਣ ਤਾਂ ਉਹਨਾਂ ਦਾ ਵੀ ਨਸ਼ਾ ਹੋਣਾ ਸਟਾਰਟ ਹੋ ਜਾਂਦਾ, ਤਾਂ ਇਹ ਇੱਕ ਤਰ੍ਹਾਂ ਦਾ ਇਹਨਾਂ ਕੋਲ ਅਲਟਰਨੇਟ ਹੋ ਜਾਂਦਾ ਵਾ ਕਿ ਇਹ ਇਸ ਚੀਜ਼ ਨੂੰ ਲੈਣਾ ਸਟਾਰਟ ਕਰ ਸਕਦਾ। ਸੋ ਜ਼ਿਆਦਾ ਲੋਕ ਜਿਹੜੇ ਚਿੱਟਾ ਲੈਂਦੇ ਆ ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਠੀਕ ਹੈ ਜੀ, ਉਹਦੇ ਵਿੱਚ ਜ਼ਿਆਦਾ ਇਹ ਚੀਜ਼ ਲਈ ਜਾਂਦੀ, ਠੀਕ ਬੈਨ ਨਹੀਂ ਹੈਗੀ ਜੀ। ਠੀਕ ਹੈ, ਥੈਂਕ ਯੂ।